ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਕੁਕਿੰਗ ਚੈਨਲ ਕਾਇਨਾਸ ਕਿਰਨ ਕਿਚਨ ਦੇ ਵਿੱਚ। ਤੇ ਮੈਂ ਬਣਾਈ ਸੀ ਜੀ ਕੱਦੂ ਦੇ ਕੋਫਤੇ, ਜੋ ਕਿ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਏ ਸੀ, ਸਾਰਿਆਂ ਨੂੰ ਬਹੁਤ ਪਸੰਦ ਹੋਏ। ਤੁਸੀਂ ਵੀ ਪੂਰੀ ਵੀਡੀਓ ਨੂੰ ਧਿਆਨ ਨਾਲ ਦੇਖਣਾ ਜੀ, ਬਿਲਕੁਲ ਸਕਿਪ ਨਹੀਂ ਕਰਨਾ, ਕਿ ਬਹੁਤ ਹੀ ਜ਼ਿਆਦਾ ਟੇਸਟੀ ਮੈਂ ਬਣਾ ਕੇ ਤਿਆਰ ਕੀਤੇ ਸੀ ਕੱਦੂ ਦੇ ਕੋਫਤੇ। ਅਗਰ ਤੁਹਾਨੂੰ ਮੇਰੀਆਂ ਵੀਡੀਓ ਰੈਸਪੀ ਵਧੀਆ ਲੱਗਦੀਆਂ ਤਾਂ ਜ਼ਰੂਰ ਲਾਈਕ ਸ਼ੇਅਰ ਕਰਿਆ ਕਰੋ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਜੀ। ਇਸ ਦੇ ਨਾਲ ਮੈਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲਦੀ ਹੈ, ਤੁਸੀਂ ਬਹੁਤ ਪਿਆਰ ਦਿੰਦੇ ਹੋ, ਸਪੋਰਟ ਕਰਦੇ ਹੋ। ਤੇ ਇੱਕ ਚੀਜ਼ ਹੋਰ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੀ ਸੀ, ਉਹ ਹੈਗੀ ਹੈ ਕਿ ਅਸੀਂ ਕਹਿੰਦੇ ਹਾਂ ਜੀ ਲੌਕੀ ਤੇ ਘੀਏ ਨੂੰ ਕੱਦੂ। ਸਾਡੇ ਏਰੀਆ ਦੇ ਵਿੱਚ, ਮਾਲਵੇ ਦੇ ਵਿੱਚ, ਅਸੀਂ ਇਹਨੂੰ ਕੱਦੂ ਦੇ ਨਾਂ ਨਾਲ ਪੁਕਾਰਦੇ ਹਾਂ, ਜਦਕਿ ਮੈਂ ਬਹੁਤ ਸਾਰੀਆਂ ਵੀਡੀਓ ਤੇ ਬਹੁਤ ਸਾਰੇ ਲੋਕਾਂ ਤੋਂ ਪਤਾ ਲੱਗਿਆ ਕਿ ਲੋਕ ਇਹਨੂੰ ਲੌਕੀ ਕਹਿੰਦੇ ਆ, ਹਾਂਜੀ ਮੰਨਦੀ ਆ, ਪਰ ਅਸੀਂ ਇਹਨੂੰ ਘੀਆ ਨਹੀਂ ਕਹਿੰਦੇ ਵੇ। ਕੱਦੂ ਦੀ ਤਰ੍ਹਾਂ ਆਲੂ ਹੁੰਦੀ ਆ, ਅਸੀਂ ਉਹਨੂੰ ਕਹਿੰਦੇ ਆ ਅਲ, ਤੇ ਇਹਨੂੰ ਅਸੀਂ ਕਹਿੰਦੇ ਆ ਜੀ ਕੱਦੂ। ਤੇ ਪੇਠੇ ਨੂੰ ਬਹੁਤ ਸਾਰਾ ਲੋਕ ਵੀ ਕਹਿੰਦੇ ਨੇ ਕੱਦੂ, ਪਰ ਅਸੀਂ ਉਹਨੂੰ ਪੇਠਾ ਕਹਿੰਦੇ ਆ। ਕਿ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਇਹਨੂੰ ਕੱਦੂ ਨੂੰ ਕਿਸ ਨਾਮ ਦੇ ਨਾਲ ਪੁਕਾਰਦੇ ਹੋ, ਤੇ ਤੁਹਾਡੇ ਏਰੀਏ ਦੇ ਵਿੱਚ ਕੀ ਕਹਿੰਦੇ ਆ। ਮੈਂ ਲਿਆ ਜੀ ਇੱਕ ਕੱਦੂ, ਉਹਦਾ ਮੈਂ ਅੱਧਾ ਹਿੱਸਾ ਕਰ ਲਿਆ, ਕਿਉਂਕਿ ਕੱਦੂ ਕਾਫੀ ਵੱਡਾ ਸੀ ਮੇਰੇ ਕੋਲੇ, ਤੇ ਉਹਨੂੰ ਮੈਂ ਛਿੱਲ ਕੇ ਜੀ ਉਹਦਾ ਵਿੱਚ ਵਾਲਾ ਜਿਹੜਾ ਨਰਮ ਜਿਹਾ ਭਾਗ ਸੀ ਉਹ ਮੈਂ ਕੱਢ ਦਿੱਤਾ। ਫਿਰ ਉਹਨੂੰ ਕੱਦੂਕਸ ਕਰ ਲਿਆ, ਕੱਦੂਕਸ ਕਰਕੇ ਜੀ ਇਸ ਤਰ੍ਹਾਂ ਮੈਂ ਹੱਥ ਦੇ ਨਾਲ ਇਹਨੂੰ ਨਿਚੋੜ ਲਿਆ। ਅਗਰ ਤੁਸੀਂ ਪਹਿਲੀ ਵਾਰੀ ਮਤਲਬ ਕੱਦੂ ਦੇ ਕੋਫਤੇ ਬਣਾ ਰਹੇ ਹੋ, ਜਾਂ ਤੁਸੀਂ ਪਹਿਲਾਂ ਕਦੇ ਨਹੀਂ ਬਣਾਏ, ਜਾਂ ਤੁਹਾਨੂੰ ਐਕਸਪੀਰੀਅੰਸ ਨਹੀਂ ਹੈਗਾ, ਤਾਂ ਤੁਸੀਂ ਜਿਹੜਾ ਕੱਦੂਆਂ ਦਾ ਪਾਣੀ ਆ ਉਹ ਇੱਕ ਕੱਪੜੇ ਦੀ ਸਹਾਇਤਾ ਦੇ ਨਾਲ ਸੁਕਾਉਣਾ ਹੈ ਜੀ। ਕਿਉਂਕਿ ਮੈਂ ਹਮੇਸ਼ਾ ਬਣਾਉਂਦੀ ਰਹਿੰਦੀ ਹਾਂ, ਮੈਨੂੰ ਇਸ ਬਾਰੇ ਕਾਫੀ ਜਾਣਕਾਰੀ ਵੀ ਹੈਗੀ ਹੈ, ਇਸ ਲਈ ਮੈਂ ਹੱਥਾਂ ਨਾਲ ਨਿਚੋੜ ਰਹੀ ਹਾਂ। ਤੁਸੀਂ ਜ਼ਰੂਰ ਕੱਪੜੇ ਦੇ ਨਾਲ ਕੱਦੂਆਂ ਦਾ ਪਾਣੀ ਕੱਢੋਗੇ ਤਾਂ ਬਿਲਕੁਲ ਸਾਰਾ ਨਿਕਲ ਜਾਵੇਗਾ। ਇਸ ਤਰ੍ਹਾਂ ਜੀ ਆਪਾਂ ਕੱਦੂਆਂ ਦਾ ਪਾਣੀ ਕੱਢ ਲਿਆ ਹੈਗਾ, ਉਸ ਤੋਂ ਬਾਅਦ ਮੈਂ ਮਸਾਲਾ ਤਿਆਰ ਕਰਨਾ ਜੀ। ਮੇਰੀਆਂ ਨੇ 2 ਹਰੀਆਂ ਮਿਰਚਾਂ, ਕੁਛ ਕੁ ਕਲੀਆਂ ਲਸਣ ਦੀਆਂ, ਤੇ ਲਿਆ ਹੈਗਾ ਜੀ ਹਰਾ ਧਨੀਆ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਇਕੱਠੇ ਕੁੰਡੇ ਦੇ ਵਿੱਚ ਪਾ ਕੇ ਕੁੱਟ ਲੈਣਾ ਵਾ। ਮੈਂ ਇਹਨਾਂ ਨੂੰ ਕੁੱਟ ਲਿਆ ਜੀ। ਇਸ ਤੋਂ ਬਾਅਦ ਪਾ ਰਹੀ ਹਾਂ ਮੈਂ ਕੁਛ ਸੁੱਕੇ ਮਸਾਲੇ, ਧਨੀਆ ਹੈਗਾ ਮੇਰੇ ਕੋਲੇ ਸੁੱਕਾ, ਉਹ ਚਮਚ ਦਾ ਚੌਥਾ ਹਿੱਸਾ, ਚਮਚ ਦਾ ਚੌਥਾ ਹਿੱਸਾ ਹੈ ਜੀਰਾ, ਤੇ ਥੋੜੀਆਂ ਜਿਹੀਆਂ ਕਾਲੀਆਂ ਮਿਰਚਾਂ ਪਾ ਕੇ ਉਹਨਾਂ ਨੂੰ ਵੀ ਇਸ ਤਰ੍ਹਾਂ ਮੈਂ ਦਰਦਰਾ ਕੁੱਟ ਲੈਣਾ ਜੀ, ਕੱਟ ਕੇ ਇਸ ਤਰ੍ਹਾਂ ਦਰਦਰੀ ਉਹਦੀ ਪੇਸਟ ਬਣਾ ਲੈਣੀ ਆ। ਉਸ ਤੋਂ ਬਾਅਦ ਜੋ ਕੱਦੂਆਂ ਦਾ ਆਪਾਂ ਪਾਣੀ ਕੱਢਿਆ ਸੀ ਜੀ, ਆਪਾਂ ਉਹਦੇ ਵਿੱਚ ਇਹ ਦਰਦਰੀ ਕੁੱਟੀ ਹੋਈ ਪੇਸਟ ਪਾ ਦੇਣੀ ਹੈ। ਉਸ ਤੋਂ ਬਾਅਦ ਟੇਸਟ ਅਕੋਰਡਿੰਗ ਮਸਾਲੇ, ਹਲਦੀ, ਲਾਲ ਮਿਰਚ, ਧਨੀਆ ਪਾਊਡਰ ਤੇ ਕਸਤੂਰੀ ਮੇਥੀ ਪਾ ਕੇ ਜੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਤੇ ਇਸ ਤੋਂ ਬਾਅਦ ਮੈਂ ਲਿਆ ਹੈਗਾ ਜੀ ਬੇਸਨ। ਬੇਸਨ ਤੁਹਾਨੂੰ ਪਤਾ ਹੈ ਮੇਨ ਇਨਗਰੀਡੀਅੰਟ ਹੈ, ਇਹਦੇ ਬਿਨਾਂ ਤਾਂ ਕੋਫਤੇ ਬਣ ਹੀ ਨਹੀਂ ਸਕਦੇ। ਇਹ ਮੈਂ ਲਿਆ 3 ਚਮਚ, ਪਹਿਲਾਂ ਥੋੜਾ ਥੋੜਾ ਬੇਸਨ ਪਾ ਕੇ ਆਪਾਂ ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ, ਮਸਾਲੇ, ਬੇਸਨ ਤੇ ਕੱਦੂ ਜੋ ਆਪਾਂ ਕੀ ਕੱਦੂਕਸ਼ ਕੀਤਾ ਹੋਇਆ ਹੈ। ਉਸ ਤੋਂ ਬਾਅਦ ਮੈਂ ਥੋੜਾ ਜਿਹਾ ਹੋਰ ਬੇਸਨ ਪਾ ਦਿੱਤਾ ਹੈ ਜੀ। ਆਪਾਂ ਇਕੱਠਾ ਸਾਰਾ ਬੇਸਨ ਨਹੀਂ ਪਾਉਣਾ, ਤੇ ਇੱਥੇ ਆਪਾਂ ਜ਼ਿਆਦਾ ਵੀ ਬੇਸਨ ਨਹੀਂ ਵਰਤਣਾ ਹੈਗਾ। ਅਗਰ ਆਪਾਂ ਜ਼ਿਆਦਾ ਬੇਸਨ ਲਵਾਂਗੇ ਤਾਂ ਉਹਦੇ ਨਾਲ ਵੀ ਹੈ ਜਿਹੜੇ ਆਪਣੇ ਕੋਫਤੇ ਆ ਜ਼ਿਆਦਾ ਟੇਸਟੀ ਨਹੀਂ ਬਣਨਗੇ। ਆਪਾਂ ਬੇਸਨ ਬਿਲਕੁਲ ਘੱਟ ਅਮਾਉਂਟ ਦੇ ਵਿੱਚ ਲੈਣਾ ਹੈ। ਉਸ ਤੋਂ ਬਾਅਦ ਜਿਹੜਾ ਨਮਕ ਆ ਜੀ ਉਹ ਆਪਾਂ ਟੇਸਟ ਅਕੋਰਡਿੰਗ ਸਭ ਤੋਂ ਲਾਸਟ ਦੇ ਵਿੱਚ ਪਾਉਣਾ ਹੈ, ਜਦੋਂ ਆਪਾਂ ਬਿਲਕੁਲ ਸਾਰਾ ਕੁਛ ਤਿਆਰ ਕਰ ਲਿਆ। ਬੇਸਨ ਪਾਉਣ ਤੋਂ ਬਾਅਦ ਟੇਸਟ ਅਕੋਰਡਿੰਗ ਨਮਕ ਪਾ ਕੇ ਜੀ ਮਿਕਸ ਕਰਕੇ ਆਪਾਂ ਇਸ ਤਰ੍ਹਾਂ ਦੇ ਆਕਾਰ ਦੇ ਵਿੱਚ ਮੈਂ ਬੋਲਾਂ ਬਣਾ ਲਈਆਂ ਸੀਗੀਆਂ। ਤੇ ਮੈਂ ਫਿਰ ਉਹਨੂੰ ਮੇਰੇ ਕੋਲ ਤੇਲ ਮੈਂ ਪਹਿਲਾਂ ਹੀ ਰੱਖ ਦਿੱਤਾ ਸੀ ਜੀ, ਤੇਲ ਮੀਡੀਅਮ ਗਰਮ ਹੋਣ ਤੇ ਮੈਂ ਇਹਦੇ ਵਿੱਚ ਫਰਾਈ ਕਰ ਲਿਆ ਜੀ ਕੋਫਤੇ ਪਾ ਕੇ। ਆਪਣਾ ਤੇਲ ਇੱਕ ਚੀਜ਼ ਧਿਆਨ ਰੱਖਿਓ ਕਿ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ, ਅਗਰ ਤੇਲ ਜ਼ਿਆਦਾ ਗਰਮ ਹੋਏਗਾ ਤਾਂ ਤੁਹਾਡੇ ਜਿਹੜੇ ਕੋਫਤੇ ਆ ਬਾਹਰੋਂ ਤਾਂ ਪੱਕ ਜਾਣਗੇ, ਵਿੱਚੋਂ ਕੱਚੇ ਰਹਿ ਜਾਣਗੇ। ਇਹ ਪਹਿਲਾਂ ਪੂਰੀ ਜੀ ਮੈਨੂੰ 10 ਤੇ 12 ਮਿੰਟ ਲੱਗ ਗਏ, ਮੈਂ ਬਿਲਕੁਲ ਲੋ ਫਲੇਮ ਤੇ ਇਹਨਾਂ ਨੂੰ ਫਰਾਈ ਕੀਤਾ ਹੈ। ਇਸੇ ਤਰ੍ਹਾਂ ਹੀ ਦੂਜਾ ਵੀ ਆਪਾਂ ਇਸੇ ਤਰ੍ਹਾਂ ਫਰਾਈ ਕਰ ਲੈਣਾ ਹੈ। ਉਸ ਤੋਂ ਬਾਅਦ ਮੈਂ ਲਿਆ ਜੀ
ਤਿੰਨ ਪਿਆਜ਼ ਵੱਡੇ ਸਾਈਜ਼ ਦੇ ਤੇ ਕੁਛ ਕੁ ਕਲੀਆਂ ਲਸਣ ਦੀਆਂ, ਇਹਨਾਂ ਨੂੰ ਆਪਾਂ ਜ਼ਰਜਰਾ ਗ੍ਰੈਂਡ ਕਰ ਲੈਣਾ ਹੈ। ਬਿਲਕੁਲ ਆਪਾਂ ਇਹਦੀ ਪੇਸਟ ਨਹੀਂ ਬਣਾਉਣੀ ਹੈਗੀ। ਦੇਖੋ ਇਸ ਤਰ੍ਹਾਂ ਆਪਾਂ ਇਹਨੂੰ ਜ਼ਰਜਰਾ ਗ੍ਰੈਂਡ ਕਰਨਾ ਹੈ। ਆਪਣੇ ਕੋਫਤਿਆਂ ਦਾ ਜਿਹੜਾ ਸੈਕਿੰਡ ਫਲੋਰ ਹੈ ਜੀ, ਉਹ ਵੀ ਫਰਾਈ ਹੋ ਚੁੱਕਾ ਹੈ। ਚਲੋ ਹੁਣ ਤੜਕਾ ਤਿਆਰ ਕਰਦੇ ਹਾਂ। ਮੈਂ ਇੱਕ ਪੈਨ ਦੇ ਵਿੱਚ ਸਭ ਤੋਂ ਪਹਿਲਾਂ ਲਿਆ ਹੈਗਾ ਹੈ ਰਿਫਾਇੰਡ ਓਇਲ, ਉਸ ਤੋਂ ਬਾਅਦ ਗਰਮ ਹੋਣ ਤੇ ਅੱਧਾ ਚਮਚ ਜੀਰਾ, ਦੋ ਟੁਕੜੇ ਦਾਲਚੀਨੀ ਦੇ, ਇੱਕ ਲਾਲ ਮਿਰਚ ਤੇ ਦੋ ਤੇਜ਼ ਪੱਤੇ ਪਾ ਦਿੱਤੇ ਆ। ਉਸ ਤੋਂ ਬਾਅਦ ਜੋ ਆਪਾਂ ਪੇਸਟ ਤਿਆਰ ਕੀਤੀ ਸੀ ਪਿਆਜ਼ ਤੇ ਲਸਣ ਦੀ, ਉਹ ਪਾ ਦੇਣੀ ਆ। ਪਿਆ ਕੇ ਜੀ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਹੋਏ ਪਕਾਉਣਾ ਹੈ। ਇੱਕ ਮਿੰਟ ਪਕਾਉਣ ਤੋਂ ਬਾਅਦ ਜੀ ਦੇਖੋ ਇਹਦਾ ਪਾਣੀ ਸੁੱਕ ਗਿਆ ਹੈ ਪਿਆਜ਼ਾਂ ਦਾ। ਪਾਣੀ ਸੁੱਕਣ ਤੋਂ ਬਾਅਦ ਮੈਂ ਇੱਕ ਚਮਚ ਭਰ ਕੇ ਇਹਦੇ ਵਿੱਚ ਪਾਵਾਂਗੀ ਬੇਸਣ ਦਾ। ਬੇਸਣ ਇੱਥੇ ਮੈਂ ਕਿਉਂ ਪਾਇਆ ਜੀ, ਇਸ ਦੇ ਨਾਲ ਜਿਹੜੀ ਆਪਣੀ ਗ੍ਰੇਵੀ ਆ ਉਹ ਵੀ ਬਹੁਤ ਜ਼ਿਆਦਾ ਵਧੀਆ ਬਣੇਗੀ, ਤੇ ਮਤਲਬ ਜਿਹੜੀ ਆਪਣੀ ਸਬਜ਼ੀ ਉਹ ਵੀ ਬਹੁਤ ਜ਼ਿਆਦਾ ਕਰਾਰੀ ਬਣੇਗੀ। ਤੇ ਇਹਨੂੰ ਆਪਾਂ ਪਿਆਜ਼ਾਂ ਦੇ ਨਾਲ ਹੀ ਇਸ ਤਰ੍ਹਾਂ ਲਗਾਤਾਰ ਹਿਲਾਉਂਦੇ ਹੋਏ ਭੁੰਨ ਲੈਣਾ ਹੈ ਜੀ। ਪਿਆਜ਼ ਵੀ ਵੇਖੋ ਆਪਣੇ ਭੁੱਜ ਚੁੱਕੇ ਤੇ ਨਾਲ ਹੀ ਬੇਸਣ ਆ, ਤੇ ਤੇਲ ਵੀ ਛੱਡ ਦਿੱਤਾ ਹੈ। ਉਸ ਤੋਂ ਬਾਅਦ ਟੇਸਟ ਅਕੋਰਡਿੰਗ ਨਮਕ, ਹਲਦੀ, ਲਾਲ ਮਿਰਚ ਤੇ ਧਨੀਆ ਪਾਊਡਰ, ਤੇ ਬਿਲਕੁਲ ਹੀ ਥੋੜਾ ਜਿਹਾ ਮੈਂ ਪਾਇਆ ਜੀ ਗਰਮ ਮਸਾਲਾ, ਤੇ ਅੱਧਾ ਚਮਚ ਮੈਂ ਪਾਇਆ ਹੈਗਾ ਇੱਥੇ ਆਮਚੂਰ ਪਾਊਡਰ ਦਾ। ਸਾਰੇ ਮਸਾਲੇ ਪਾ ਕੇ ਜੀ ਉਸ ਤੋਂ ਬਾਅਦ ਮੈਂ ਤਿੰਨ ਟਮਾਟਰਾਂ ਦੀ ਪਿਊਰੀ ਬਣਾ ਕੇ ਪਾ ਦਿੱਤੀ ਆ। ਸਾਰੀਆਂ ਚੀਜ਼ਾਂ ਨੂੰ ਹਿਲਾਉਂਦੇ ਹੋਏ ਆਪਾਂ ਮਸਾਲੇ ਨੂੰ ਪਕਾ ਲੈਣਾ ਹੈ ਜੀ ਤੜਕੇ ਨੂੰ। ਦੇਖੋ ਤੜਕਾ ਆਪਣਾ ਪੱਕ ਗਿਆ ਜੀ। ਇਸ ਤੋਂ ਬਾਅਦ ਮੈਂ ਇਹਦੇ ਵਿੱਚ ਪਾ ਦਿੱਤਾ ਥੋੜਾ ਜਿਹਾ ਪਾਣੀ, ਪਾਣੀ ਪਾ ਕੇ ਮਿਕਸ ਕਰਕੇ ਆਪਾਂ ਫਿਰ ਪਕਾਵਾਂਗੇ। ਇੱਥੇ ਮੈਂ ਥੋੜਾ ਹੋਰ ਪਾਣੀ ਐਡ ਕਰ ਦਿੱਤਾ ਜੀ, 1 ਗਲਾਸ ਦੇ ਕਰੀਬ, ਕਿਉਂਕਿ ਮੈਂ ਥੋੜੀ ਗ੍ਰੇਵੀ ਜ਼ਿਆਦਾ ਰੱਖਣੀ ਪਸੰਦ ਕਰਦੀ ਹਾਂ ਕੋਫਤਿਆਂ ਦੇ ਵਿੱਚ। ਤੁਸੀਂ ਜਿਸ ਤਰ੍ਹਾਂ ਦੀ ਗ੍ਰੇਵੀ ਖਾਣੀ ਪਸੰਦ ਕਰਦੇ ਹੋ, ਅਗਰ ਜ਼ਿਆਦਾ ਗ੍ਰੇਵੀ ਚਾਹੁੰਦੇ ਹੋ ਤਾਂ ਤੁਸੀਂ ਥੋੜਾ ਜ਼ਿਆਦਾ ਪਾਣੀ ਐਡ ਕਰ ਸਕਦੇ ਹੋ, ਪਾ ਸਕਦੇ ਹੋ। ਅਗਰ ਤੁਸੀਂ ਘੱਟ ਗ੍ਰੇਵੀ ਰੱਖਣਾ ਚਾਹੁੰਦੇ ਹੋ ਤਾਂ ਪਾਣੀ ਦੀ ਜਿਹੜੀ ਮਾਤਰਾ ਤੁਸੀਂ ਘਟਾ ਸਕਦੇ ਹੋ। ਦੇਖੋ ਉਬਾਲਾ ਆ ਗਿਆ ਹੈ ਜੀ। ਪਾਣੀ ਪਾਉਣ ਤੋਂ ਬਾਅਦ ਜੀ ਮੈਂ 2 ਮਿੰਟ ਪਕਾ ਲਿਆ ਹੈ। 2 ਮਿੰਟ ਬਾਅਦ ਦੇਖੋ ਜਿਹੜਾ ਆਪਣਾ ਤੜਕਾ ਹੈ, ਜਿਹੜੀ ਆਪਣੀ ਗ੍ਰੇਵੀ, ਉਹ ਵੀ ਕਾਫੀ ਇੱਥੇ ਗਾੜੀ ਹੋ ਚੁੱਕੀ ਸੀ। ਫਿਰ ਮੈਂ ਸਾਰੇ ਕੋਫਤੇ ਆ ਜਿਹੜੇ ਆਪਣੇ ਇਹਦੇ ਵਿੱਚ ਪਾ ਦਿੱਤੇ ਸੀ, ਪਾ ਕੇ ਆਪਾਂ ਇਹਨੂੰ ਕਵਰ ਕਰਕੇ ਫਿਰ ਪਕਾ ਲੈਣਾ ਹੈ ਜੀ। ਕਵਰ ਕਰਕੇ ਜੀ ਮੈਂ 1-2 ਮਿੰਟ ਬਾਅਦ ਵਿੱਚ ਫਿਰ ਲੋ ਫਲੇਮ ਤੇ ਇਹਨੂੰ, ਮੀਡੀਅਮ ਫਲੇਮ ਤੇ, ਲੋ ਤੋਂ ਮੀਡੀਅਮ ਫਲੇਮ ਤੇ ਇਹਨੂੰ ਪਕਾ ਲਿਆ। ਦੇਖੋ ਜਿਹੜੇ ਆਪਣੇ ਕੱਦੂ ਦੇ ਕੋਫਤੇ ਆ ਉਹ ਵੀ ਬਿਲਕੁਲ ਫੁੱਲ ਚੁੱਕੇ ਆ, ਕਾਫੀ ਦੇਖੋ ਸਾਈਜ਼ ਦੇ ਵਿੱਚ ਵੀ ਵੱਡੇ ਹੋ ਚੁੱਕੇ ਸੀ। ਜਿਹੜੀ ਆਪਣੀ ਗ੍ਰੇਵੀ ਉਹ ਵੀ ਕਾਫੀ ਗਾੜੀ ਹੋ ਚੁੱਕੀ ਹੈ। ਇਸ ਤਰ੍ਹਾਂ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਆ ਜੀ। ਜ਼ਰੂਰ ਤੁਸੀਂ ਪੂਰੀ ਵੀਡੀਓ ਧਿਆਨ ਨਾਲ ਦੇਖਿਓ, ਬਿਲਕੁਲ ਸਕਿਪ ਨਾ ਕਰਿਓ, ਤੇ ਫਿਰ ਮੈਨੂੰ ਦੱਸਿਓ ਕਿ ਤੁਹਾਡੀ ਸਬਜ਼ੀ ਕਿਸ ਤਰ੍ਹਾਂ ਦੀ ਬਣੀ। ਉਸ ਤੋਂ ਬਾਅਦ ਜੀ ਮੈਂ ਥੋੜੀ ਜਿਹੀ ਕਸਤੂਰੀ ਮੇਥੀ ਤੇ ਹਰਾ ਧਨੀਆ ਪਾ ਦਿੱਤਾ, ਇਸ ਦੇ ਨਾਲ ਟੇਸਟ ਆ ਜਿਹੜਾ ਹੋਰ ਵੀ ਵਧੀਆ ਬਣਦਾ ਹੈ ਸਬਜ਼ੀ ਦਾ। ਪਾ ਕੇ ਜੀ ਮਿਕਸ ਕਰਕੇ ਜਿਹੜੀ ਫਿਰ ਆਪਣੀ ਕੋਫਤੇ ਦੀ ਸਬਜ਼ੀ ਆ, ਕੱਦੂ ਦੇ ਕੋਫਤੇ, ਲਾਲੋ ਲੌਕੀ ਦੇ ਜਾਂ ਘੀਏ ਦੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਈ ਸੀ। ਤੁਸੀਂ ਵੀ ਇਸ ਤਰੀਕੇ ਨਾਲ ਬਣਾਇਓ ਤੇ ਮੈਨੂੰ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਤੁਹਾਡੇ ਪਿਆਰ ਦੇ ਨਾਲ ਮੈਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲਦੀ ਆ। ਦੇਖੋ ਜੀ ਠੰਡੀ ਹੋਣ ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਜਿਹੜੀ ਗ੍ਰੇਵੀ ਆ ਬਿਲਕੁਲ ਹੀ ਇਸ ਤਰ੍ਹਾਂ ਹੋ ਗਈ ਸੀ, ਤੇ ਆਪਣੇ ਕੋਫਤੇ ਵੀ ਜਿਹੜੇ ਬਹੁਤ ਹੀ ਜ਼ਿਆਦਾ ਨਰਮ ਬਣ ਕੇ ਤਿਆਰ ਹੋਏ ਸੀ। ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਜ਼ਰੂਰ ਲਾਈਕ ਸ਼ੇਅਰ ਕਰਿਆ ਕਰੋ ਜੀ, ਸਪੋਰਟ ਕਰਿਆ ਕਰੋ। ਅਗਰ ਪਹਿਲੀ ਵਾਰੀ ਚੈਨਲ ਤੇ ਆਏ ਹੋ ਤਾਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੀ ਹੈ ਨਵੀਂ ਵੀਡੀਓ ਦੇ ਨਾਲ। ਥੈਂਕ ਯੂ ਸੋ ਮਚ, ਬਾਏ।